सत श्री अकाल जी। साझा रेडियो से सारे का स्वागत है। अच्छी खबर लेके हर रोज की तरह हाजिर हाँ। मैं हरमनप्रीत कौर से गलबात करांगे हर रोज की तरह ही सीनियर पत्रकार स्वरण सिंह चैनल जी के नाम तो जानेंगे पंजाब का देश दुनिया का हाल चाल। चैनल सर बहुत बहुत स्वागत है जी प्रोग्राम। बड़ी मेहरबानी जी, थोड़ा बहुत बहुत धन्यवाद। तो साढ़े वाला रेडियो सुनने वाले सारे ही परिवारक मैंबरों को सत श्री अकाल जी। सब तो पहला गल करते हैं जी, सिद्धू मूसेवाला के घर कहते हैं कि किलकारियां गूंज गई ने जी, एक पुत्र ने जन्म लिया माता चरण कौर की कुखों। बिल्कुल जी बिल्कुल। देखो पिछले कई हफ्तों तो यही खबर चलती सी कि सिद्धू मूसेवाला के घर के खुशी एक बार फिर आ सकती है, उन्हों की माता दे वल्लों जुड़वे बच्चों नूं जन्म दिता जा सकता है। क्योंकि एक गल की एक धारणा भी है, एक गल लगभग 90% सच भी है भी जिहड़ा IVF तकनीक दे राही बच्चे हुंदे आ उह आम तौर दे उत्ते जुड़वां हुंदे आ। सो इसे करके अंदाजा यह सी भी चलो बच्चे जुड़वां होणगे, पर जो लंघे कल यानी कि ऐतवार नूं सवेरे 8:58 ते खबर आई है कि माता चरण कौर ने एक बच्चे नूं जन्म दिता, ते उह बच्चा एक ते उहदा नाम भी शुभदीप सिंह ही रख्या गया। ते अगली गल यह है भी वह मुंडा होया जी। ते उस तो अगली गल है जी कि इस खबर तो बाद ते देश दुनिया दे विचों बहुत वड्डी गिणती दे विच फोन आ जिहड़े वह आउण लग पे उन्होंने घरद्या नूं, ते वड्डी गिणती दे विच जिंदल होस्पिटल जिहड़ा बठिंडे दे विच है ते उत्थे लोक पहुंचे आ फुल्लां दे गुलदस्ते लै के ते मठिआई दे डब्बे लै के। सो यह उन्हां दे परिवार वास्ते एक बहुत वड्डी तसली दी गल आ। मैं खुशी वाली गल भी चलो कहना पर तसली वाली वध आ, क्योंकि जिंदगी जीउण दा इक मकसद मिल गया। कई लोग यह भी गल कह सकते हैं भी लै की सी इस उम्र दे विच, लोड़ की सी इस उम्र दे विच, पर गल यह भी जिंदगी जीउण दा इक मकसद भी चाहिए इस उम्र दे विच। सो जो कुछ लंघे वेले दे विच वापर गया सी उहदे बारे आपां सारे जाणदे हाँ, पर जिस तरीके दे नाल जिंदगी दे विच डावां डोलता आई सी उहदे लई इक सहारे की लोड़ सी, ते जिंदगी दे विच बंदा आर लगा रहिंदा भी चलो यार बच्चा पालना, चलो खुशियां जिहड़ियां उह मुड़ के आ गईआं। सो इस करके सो लोगों ने गल कही है भी भाई एक बहुत चंगा मौका हैगा, तो बहुत खुशी हुई है लोगों को। तो कल मीडिया के यही खबर वध तो वध चलती रही है भी भाई छोटा मूसेवाला आया, निका मूसेवाला एक बार फिर आया। सो उसका नाम शुभदीप सिंह रखा गया, माँ भी तंदुरुस्त आ, बच्चा भी तंदुरुस्त आ। बलकौर सिंह जिहड़े के बच्चे के पिता ने उन्होंने वालों सोशल मीडिया से पोस्ट पा के सारे ही शुभ चिंतकों का शुकराना अदा किया गया। उन्होंने कहा जी कि तुहाडियां दुआवां दे सदका एक बार फिर साढ़े घर दे विच खुशी आई है। सो लोगों ने इस गल दे उत्ते बेहद खुशी का प्रगटावा किया। राजनीतिक लोगों के वालों भी इस गल दे उत्ते इस खुशी के मौके पर वधाई सुनेहे भेजे गए आ। राजा वड़िंग बलकौर सिंह होरां नूं मिले आ, उन्होंने मूँह मिठा करवाया, होर भी बहुत वड्डी गिणती दे विच लोगों के वालों गिद्धा भंगड़ा पाया गया पूरे पिंड दे विच, मूसा पिंड दे विच, ते बेहद खुशी बेहद तसली का एहसास होया, लोगों के वालों खूब जश्न मनाए गए जी। जी बिल्कुल। ਕਹਿੰਦਾ ਸਭ ਅੱਗੇ ਵੱਧਦੇ ਹਾਂ, ਹੁਣ ਗੱਲ ਕਰਦੇ ਹਾਂ ਜੀ ਪੰਜਾਬ ਦੇ ਵਿੱਚ ਹੋਰ ਜੋ ਜੋ ਕੁਝ ਵਾਪਰਿਆ ਉਹਦੇ ਬਾਬਤ ਕਹਿੰਦੇ ਭਾਨਾ ਸਿੱਧੂ ਨੂੰ ਇੱਕ ਵਾਰ ਫਿਰ ਤੋਂ ਪੁਲਿਸ ਨੇ ਚੱਕ ਲਿਆ ਜੀ, ਕਿਉਂ? ਹਾਂ ਬਿਲਕੁਲ ਜੀ ਬਿਲਕੁਲ। ਅਸਲ ਦੇ ਵਿੱਚ ਨਾ ਲੰਘੇ ਕੱਲ ਯਾਨੀ ਕਿ ਐਤਵਾਰ ਨੂੰ ਤੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਅੰਮ੍ਰਿਤਪਾਲ ਸਿੰਘ ਦੇ ਮੁੱਦੇ ਦੇ ਉੱਤੇ ਇਕੱਠ ਰੱਖਿਆ ਸੀਗਾ, ਤੇ ਇਕੱਠ ਹੋਇਆ ਵੀ ਆ। ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨੂੰ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਤਬਦੀਲ ਕਰਨ ਦੀ ਮੰਗ ਨੂੰ ਲੈ ਕੇ ਅੰਮ੍ਰਿਤਸਰ ਦੇ ਵਿੱਚ ਪੰਥਕ ਇਕੱਠ ਹੋਇਆ, ਪਰ ਇਸ ਇਕੱਠ ਤੋਂ ਪਹਿਲਾਂ ਕਈ ਆਗੂਆਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਗਿਆ, ਤੇ ਫਿਰ ਵੀ ਉੱਥੇ ਇਕੱਠ ਚੋਖਾ ਹੋ ਗਿਆ, ਤੇ ਇਹਦੇ ਵਿੱਚ ਅੰਮ੍ਰਿਤਪਾਲ ਦੇ ਮੁੱਦੇ ਦੇ ਉੱਤੇ 8 ਮਤੇ ਪ੍ਰਵਾਨ ਕੀਤੇ ਗਏ ਆ ਵੀ ਇੱਕ ਤਾਂ NSA ਰੱਦ ਕੀਤੀ ਜਾਵੇ, ਇੱਕ ਪੰਜਾਬ ਦੀਆਂ ਜੇਲ੍ਹਾਂ 'ਚ ਤਬਦੀਲ ਕੀਤਾ ਜਾਵੇ, ਕਈ ਗੱਲਾਂ ਹੋਰ ਵੀ ਇਹਦੇ ਵਿੱਚ ਹੈਗੀਆਂ। ਪਰ ਉੱਥੇ ਇਹ ਗੱਲ ਦੇ ਉੱਤੇ ਜ਼ੋਰ ਦਿੱਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਨੂੰ ਜੇਕਰ ਨਾ ਉਹਦੇ ਸਾਥੀਆਂ ਸਮੇਤ ਪੰਜਾਬ ਦੀਆਂ ਜੇਲ੍ਹਾਂ 'ਚ ਸ਼ਿਫਟ ਕੀਤਾ ਤਾਂ ਪੰਜਾਬ ਦੇ ਲੋਕ ਵੱਡੇ ਪੱਧਰ 'ਤੇ ਸੰਘਰਸ਼ ਕਰਨਗੇ ਆਉਂਦੇ ਸਮੇਂ ਦੇ ਵਿੱਚ, ਇਹ ਉਹਨਾਂ ਨੇ ਗੱਲ ਕਹੀ ਆ। ਦੇਖੋ ਇਸ ਵੇਲੇ 1 ਮਹੀਨੇ ਦੇ ਕਰੀਬ ਦਾ ਸਮਾਂ ਹੋ ਗਿਆ ਅੰਮ੍ਰਿਤਪਾਲ ਤੇ ਉਹਦੇ ਸਾਥੀ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਭੁੱਖ ਹੜਤਾਲ ਤੇ ਬੈਠੇ ਆ, ਉਹਨਾਂ ਦੇ ਬਾਰੇ ਕੋਈ ਗੌਰ ਨਹੀਂ ਕੀਤੀ ਗਈ। ਇਹ ਵੀ ਪਿਛਲੇ ਦਿਨੀ ਖਬਰ ਆਈ ਸੀ, ਅੰਮ੍ਰਿਤਪਾਲ ਦੇ ਵਕੀਲ ਨੇ ਗੱਲ ਕਹੀ ਸੀ ਕਿ ਭਾਈ ਉਹਨੂੰ ਖੂਨ ਦੀਆਂ ਉਲਟੀਆਂ ਲੱਗ ਗਈਆਂ, ਉਹਦੀ ਸਿਹਤ ਬਹੁਤ ਨਾਜ਼ੁਕ ਆ, ਕਿਸੇ ਵੇਲੇ ਵੀ ਕੋਈ ਵੀ ਮੰਦੜੀ ਖਬਰ ਆ ਸਕਦੀ ਆ, ਪਰ ਇੱਥੇ ਸੂਬੇ ਦੀ ਜਾਂ ਕੇਂਦਰ ਦੀ ਸਰਕਾਰ ਦੇ ਵੱਲੋਂ ਕੁਝ ਨਹੀਂ ਕੀਤਾ ਗਿਆ ਜਿਹਦੇ ਕਰਕੇ ਇਹ ਪੰਥਕ ਇਕੱਠ ਕਰਕੇ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਇਸ ਤੋਂ ਬਾਅਦ ਹੁਣ ਸਰਕਾਰ ਕਿੰਨਾ ਕੁ ਜਾਗੂਗੀ, ਕੀ ਹੁੰਦਾ ਕੀ ਨਹੀਂ ਹੁੰਦਾ, ਇਹਦੇ ਬਾਰੇ ਤਾਂ ਆਪਾਂ ਕੁਝ ਕਹਿ ਨਹੀਂ ਸਕਦੇ, ਪਰ ਲੋਕ ਵੱਡੀ ਗਿਣਤੀ ਦੇ ਵਿੱਚ ਇਸ ਇਕੱਠ ਦੇ ਵਿੱਚ ਆਏ ਆ। ਤੇ ਉਸ ਤੋਂ ਅਗਲੀ ਗੱਲ ਮਹੱਤਵਪੂਰਨ ਇੱਕ ਹੋਰ ਇਹ ਆ ਵੀ ਜਿੰਨੇ ਵੀ ਇੱਥੇ ਇਕੱਠ ਆਇਆ ਇਹਦੇ ਵਿੱਚ ਹੋਰ ਵੀ ਵਾਧਾ ਹੋ ਜਾਣਾ ਸੀਗਾ ਜੇਕਰ ਸਾਰਿਆਂ ਨੂੰ ਆਉਣ ਦਿੰਦੇ। ਹੁਣ ਜਿਵੇਂ ਤੁਸੀਂ ਭਾਨੇ ਵਾਲੀ ਗੱਲ ਪੁੱਛੀ ਆ, ਲੰਘੇ ਕੱਲ ਜਦੋਂ ਉਹ ਲੁਧਿਆਣੇ ਤੋਂ ਅੰਮ੍ਰਿਤਸਰ ਦੇ ਵੱਲ ਆ ਰਹੇ ਸੀਗੇ, ਬਰਨਾਲੇ ਵੱਲੋਂ ਚੱਲੇ ਆ, ਤੇ ਰਾਹ ਦੇ ਵਿੱਚ ਲੁਧਿਆਣੇ ਦੇ ਕੋਲੇ ਕਹਿੰਦੇ ਵੀ ਭਾਈ ਉਹਨਾਂ ਦੀ ਗੱਡੀ ਨੂੰ ਪੁਲਿਸ ਨੇ ਰੋਕ ਲਿਆ,
ਯਾਨੀ ਤੁਰੀ ਜਾਂਦੀ ਗੱਡੀ ਦੇ ਮੂਹਰੇ ਗੱਡਗਾ ਲਾਈਆਂ ਪੁਲਿਸ ਨੇ ਫਿਲਮੀ ਸਟਾਈਲ ਦੇ ਵਿੱਚ, ਜਦੋਂ ਉਹਨਾਂ ਨੇ ਬ੍ਰੇਕ ਮਾਰੀ ਤੇ ਮੂਹਰਲੀ ਤਾਕੀ ਖੋਲ ਕੇ ਤੇ ਬਾਹੋਂ ਫੜ ਕੇ ਤੇ ਭਾਨੇ ਸਿੱਧੂ ਨੂੰ ਕੱਢ ਲਿਆ ਤੇ ਭਜਾ ਕੇ ਲੈ ਗਈ ਪੁਲਿਸ ਵੀ ਭਾਈ ਇਹ ਨਾ ਕਿਤੇ ਉੱਥੇ ਪਹੁੰਚ ਜੇ। ਉਹਦੇ ਸਾਥੀਆਂ ਨੇ ਇਹ ਸਾਰੀ ਜਿਹੜੀ ਵੀਡੀਓ ਉਹ ਬਣਾ ਲਈ ਆਪਣੇ ਮੋਬਾਈਲ ਦੇ ਉੱਤੇ, ਜਿਹੜੀ ਕਿ ਸੋਸ਼ਲ ਮੀਡੀਆ ਤੇ ਬਹੁਤ ਵੱਡੇ ਪੱਧਰ ਤੇ ਵਾਇਰਲ ਹੁੰਦੀ ਰਹੀ। ਕਈ ਲੋਕਾਂ ਨੂੰ, ਕਈ ਆਗੂਆਂ ਨੂੰ ਜਿਨ੍ਹਾਂ ਨੇ ਇਸ ਇਕੱਠ ਦੇ ਵਿੱਚ ਪਹੁੰਚਣਾ ਸੀ, ਉਹਨਾਂ ਨੂੰ ਉਹਨਾਂ ਦੇ ਘਰਾਂ ਦੇ ਵਿੱਚ ਹੀ ਡੱਕ ਲਿਆ, ਜਿਵੇਂ ਵੀ ਸਵੇਰੇ ਉਹਨਾਂ ਨੇ ਨਿਕਲਣਾ ਹੋਵੇ ਘਰੋਂ 8 ਵਜੇ, ਤੇ ਪੁਲਿਸ ਉੱਥੇ ਜਾ ਕੇ 6 ਵਜੇ ਉਹਨਾਂ ਦੇ ਘਰ ਦੇ ਗੇਟ ਮੂਹਰੇ ਖੜ ਗਈ ਵੀ ਤੁਸੀਂ ਘਰੇ ਨਿਕਲਣਾ ਹੀ ਨੀਗਾ। ਸੋ ਇਸ ਤਰੀਕੇ ਦੀਆਂ ਗੱਲਾਂ ਸਾਹਮਣੇ ਆਈਆਂ, ਪਰ ਇਸ ਦੇ ਬਾਵਜੂਦ ਵੀ ਕੱਲ ਇਕੱਠ ਕਾਫੀ ਹੋ ਗਿਆ ਤੇ ਜਿਹੜੇ ਲੋਕ ਉੱਥੇ ਪਹੁੰਚੇ ਆ ਉਹਨਾਂ ਨੇ ਇਹ ਗੱਲ ਕਹੀ ਆ ਵੀ ਅਸੀਂ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਤੱਕ, ਉਹਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਸ਼ਿਫਟ ਕੀਤੇ ਜਾਣ ਤੱਕ ਇਸੇ ਤਰੀਕੇ ਦਾ ਸੰਘਰਸ਼ ਜਾਰੀ ਰੱਖਣਾ ਜੀ। ਜੀ ਤੇ ਚਲੋ ਸਾਹਿਬ, ਉੱਧਰ ਕਹਿੰਦੇ ਗੈਂਗਸਟਰਸ ਦੇ ਨਾਲ ਵੀ ਪੁਲਿਸ ਦਾ, ਪੰਜਾਬ ਪੁਲਿਸ ਦਾ ਮੁਕਾਬਲਾ ਹੋਇਆ ਜੀ, CIA ਮੁਲਾਜ਼ਮ ਦੀ ਮੌਤ ਹੋਈ ਹੈ, ਕਿੱਥੋਂ ਦੀ ਖਬਰ ਹੈ ਜੀ? ਹਾਂ ਬਿਲਕੁਲ ਜੀ, ਬੜੀ ਦੁਖਦਾਈ ਖਬਰ ਆਈ ਹੈ ਜੀ, ਇਹ ਸੱਚੀ ਮੁੱਚੀ ਬਹੁਤ ਦੁਖਦਾਈ ਖਬਰ ਆ, ਕਿਉਂਕਿ ਇੱਥੇ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਗੈਂਗਸਟਰਾਂ ਦੀ ਦਹਿਸ਼ਤ ਆ, ਜੋ ਜੋ ਕੁਝ ਪੰਜਾਬ ਦੇ ਵਿੱਚ ਚੱਲ ਰਿਹਾ ਉਹਦੇ ਬਾਰੇ ਆਪਾਂ ਸਮੇਂ-ਸਮੇਂ ਤੇ ਬਹੁਤ ਸਾਰੀਆਂ ਖਬਰਾਂ ਸਾਂਝੀਆਂ ਕਰਦੇ ਆ, ਪਰ ਜਿਹੜੀ ਤੁਸੀਂ ਮੈਨੂੰ ਖਬਰ ਪੁੱਛੀ ਆ ਇਹ ਮੁਕੇਰੀਆਂ ਦੇ ਵੱਲੋਂ ਆਈ ਆ। ਥਾਣਾ ਮੁਕੇਰੀਆਂ ਦੇ ਅਧੀਨ ਪਿੰਡ ਆਉਂਦਾ ਜੀ ਮਨਸੂਰਪੁਰ, ਇੱਥੇ ਪੈਰੋਲ ਦੇ ਉੱਤੇ ਆਏ ਦੋਸ਼ੀ ਦੇ ਕੋਲ ਨਜਾਇਜ਼ ਅਸਲਾ ਹੋਣ ਦੀ ਸੂਚਨਾ ਮਿਲਣ ਤੇ ਉਹਨੂੰ ਗ੍ਰਿਫਤਾਰ ਕਰਨ ਗਈ ਸੀ CIA ਸਟਾਫ ਦੀ ਪੁਲਿਸ ਟੀਮ ਗਈ ਸੀ। ਉਹਦੇ ਉੱਤੇ ਦੋਸ਼ੀ ਨੇ ਰਿਵਾਲਵਰ ਦੇ ਨਾਲ ਗੋਲੀਆਂ ਚਲਾਤੀਆਂ, ਜਿਹਦੇ ਕਰਕੇ CIA ਸਟਾਫ ਦਾ ਇੱਕ ਕਾਂਸਟੇਬਲ ਗੋਲੀ ਲੱਗਣ ਕਰਕੇ ਗੰਭੀਰ ਜ਼ਖਮੀ ਹੋ ਗਿਆ, ਉਹਨੂੰ ਸਿਵਲ ਹਸਪਤਾਲ 'ਚ ਲੈ ਕੇ ਗਏ, ਉੱਥੇ ਉਹਦੀ ਮੌਤ ਹੋ ਗਈ। ਉਹ ਜਿਹੜੇ ਮਾਰੇ ਗਏ ਕਾਂਸਟੇਬਲ ਦੀ ਪਛਾਣ ਹੋਈ ਜੀ ਅੰਮ੍ਰਿਤਪਾਲ ਸਿੰਘ ਪੁੱਤਰ ਹਰਮਿੰਦਰ ਸਿੰਘ, ਪਿੰਡ ਜੰਡੋਰ ਦਸੂਹਾ ਦੇ ਤੌਰ ਦੇ ਉੱਤੇ, ਤੇ ਗੋਲੀਆਂ ਚਲਾਉਣ ਵਾਲੇ ਦੀ ਪਛਾਣ ਹੋਈ ਜੀ ਸੁਖਵਿੰਦਰ ਸਿੰਘ ਉਰਫ ਰਾਣਾ ਪੁੱਤਰ ਜਰਨੈਲ ਸਿੰਘ, ਪਿੰਡ ਮਨਸੂਰਪੁਰ। ਤੇ ਪਤਾ ਲੱਗਾ ਜੀ ਕਿ ਇਹਦੇ ਕੋਲੇ ਨਜਾਇਜ਼ ਹਥਿਆਰ ਸੀ, ਤੇ ਪੁਲਿਸ ਜਦੋਂ ਇਹਨੂੰ ਫੜਨ ਗਈ ਤੇ ਫਿਰ ਭਾਈ ਇਹਨੇ ਉਹਨਾਂ ਦੇ ਉੱਤੇ ਗੋਲੀਆਂ ਚਲਾਤੀਆਂ, ਤੇ ਇਹ ਬੰਦੇ ਦਾ ਕਿਰਦਾਰ ਆ ਜਿਹੜਾ ਉਹ ਮਾੜਾ, ਇਹ ਇਸ ਤੋਂ ਪਹਿਲਾਂ ਵੀ ਇਹੋ ਜਿਹੇ ਕਈ ਮਾਮਲਿਆਂ ਦੇ ਵਿੱਚ ਉਲਝਿਆ ਰਿਹਾ ਤੇ ਹੁਣ ਇਹ ਬੰਦਾ ਪੈਰੋਲ ਦੇ ਉੱਤੇ ਬਾਹਰ ਆਇਆ। ਸੋ ਇਸ ਤਰੀਕੇ ਦੀਆਂ ਜਾਣੀਆਂ ਰਹਿ ਗਿਆ। ਤੇ ਮੈਂ ਅੱਗੇ ਵੀ ਗੱਲ ਕਹਿਣਾ ਹੁੰਦਾ ਵੀ ਪੰਜਾਬ ਦੇ ਵਿੱਚ ਡਰ ਡੁੱਕਰ ਬਿਲਕੁਲ ਮੁੱਕ ਚੁੱਕਿਆ, ਪੰਜਾਬ ਦੇ ਵਿੱਚ ਜਿਹਦਾ ਚਿੱਤ ਕਰਦਾ ਉਹ ਉਵੇਂ ਕਰੀ ਜਾਂਦਾ। ਤੇ ਇਸ ਤੋਂ ਇਲਾਵਾ ਇਹ ਪਤਾ ਲੱਗਾ ਵੀ ਇਹ ਕੁਝ ਸਾਲਾਂ ਤੋਂ ਜੇਲ੍ਹ ਦੇ ਵਿੱਚ ਬੰਦ ਸੀਗਾ ਤੇ ਇਹ ਕੁਝ ਕਿਸਮਾਂ ਪਹਿਲਾਂ ਪੈਰੋਲ ਦੇ ਉੱਤੇ ਬਾਹਰ ਆਇਆ ਸੀ, ਤੇ ਸੋਸ਼ਲ ਮੀਡੀਆ ਦੇ ਉੱਤੇ ਇਸ ਬੰਦੇ ਦੀ ਕਰਤੂਤ ਆ ਜਿਹੜੀ ਉਹ ਵਾਇਰਲ ਹੋਈ ਆ ਵੀ ਇਹਨੇ ਗੋਲੀਆਂ ਕਿਵੇਂ ਚਲਾਈਆਂ, ਪਰ ਪੁਲਿਸ ਨੇ ਵੀ ਮੋੜਵੀਆਂ ਗੋਲੀਆਂ ਚਲਾਈਆਂ ਜਿਹਦੇ ਵਿੱਚ ਇੱਕ ਨੇ ਜ਼ਖਮੀ ਹੋ ਗਿਆ ਪਰ ਇਹ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ। ਤੁਸੀਂ ਬਸ ਸਿਰਫ ਇਹ ਦੇਖੋ ਜੀ ਕਿ ਅੱਜ ਦੀ ਤਰੀਕ ਦੇ ਵਿੱਚ ਪੰਜਾਬ ਦੇ ਵਿੱਚ ਇਹ ਜਿਹੜੇ ਬਦਮਾਸ਼ੀ ਕਰਨ ਵਾਲੇ ਲੋਕ ਆ, ਇਹ ਜਿਹੜੇ ਗੁੰਡੇ ਕਿਸਮ ਦੇ ਲੋਕ ਆ, ਇਹਨਾਂ ਦੇ ਅੰਦਰੋਂ ਡਰ ਡੁੱਕਰ ਕਿਵੇਂ ਮੁੱਕ ਗਿਆ, ਇਹ ਪੁਲਿਸ ਨੂੰ ਟਿੱਚ ਕਿਵੇਂ ਜਾਣਦੇ ਆ, ਪੰਜਾਬ ਦੇ ਵਿੱਚ ਦਹਿਸ਼ਤ ਕਿਵੇਂ ਫੈਲਾ ਰਹੇ ਆ। ਜਿਹੜਾ ਬੰਦਾ ਪੁਲਿਸ ਨੂੰ ਮਾਰ ਸਕਦਾ, ਪੁਲਿਸ ਦੇ ਗੋਲੀ ਮਾਰ ਸਕਦਾ, ਉਹ ਬੰਦਾ ਹੋਰ ਕੀ ਕਰ ਸਕਦਾ, ਸੋਚ ਕੇ ਦੇਖੋ। ਜੀ ਬਿਲਕੁਲ ਸਹੀ ਕਿਹਾ ਤੁਸੀਂ, ਕਹਿਣਾ ਸਾਹਿਬ ਇਹੋ ਜਿਹੇ ਲੋਕ ਸੱਚੀ ਪਤਾ ਨੀ ਕਿਹੋ ਜਿਹੀ ਮਾਨਸਿਕਤਾ ਵਾਲੇ ਹੁੰਦੇ ਨੇ। ਖੈਰ ਅੱਗੇ ਵੱਧਦੇ ਗੱਲ ਕਰਦੇ ਹੋ ਕਿਸਾਨਾਂ ਦੀ, ਕਹਿੰਦੇ ਇੱਕ ਕਿਸਾਨ ਨੇ ਇੱਕ MLA ਤੋਂ ਸਵਾਲ ਪੁੱਛਿਆ ਤੇ ਵਿਧਾਇਕ ਸਾਹਿਬ ਦਾ ਪਾਰਾ ਚੜ ਗਿਆ ਜੀ, ਕੀ ਹਾਂ ਸਵਾਲ ਬਿਲਕੁਲ ਪੁੱਛ ਦੇਖੋ, ਲਿਆ ਸੀ? ਗੱਲ ਤਾਂ ਇਹ ਆ ਵੀ ਸਵਾਲ ਤਾਂ ਬਹੁਤ ਵਾਜਬ ਸੀ ਜੀ, ਸਵਾਲ ਕੋਈ ਗੈਰ ਵਾਜਬ ਨਹੀਂ ਸੀ, ਕੋਈ ਇਹ ਨਹੀਂ ਸੀਗਾ ਵੀ ਭਾਈ ਕੋਈ ਵਿੱਚ ਉਹਦੇ ਕਿਹੜ ਹੋਵੇ। ਜੇਕਰ ਕਿਸੇ ਨੇ ਆਪਣੇ ਨੇਤਾ ਨੂੰ ਚੁਣਿਆ ਤਾਂ ਨੇਤਾ ਨੂੰ ਹੀ ਸਵਾਲ ਕਰਨਾ, ਹੋਰ ਬੰਦਾ ਕਿਹਨੂੰ ਸਵਾਲ ਕਰੂਗਾ। ਤੇ ਨੇਤਾਵਾਂ ਨੂੰ ਜਦੋਂ ਸਵਾਲ ਕਰਦੇ ਤਾਂ ਫਿਰ ਉਹ ਭਾਈ ਗੱਲ ਪੈਂਦੇ ਆ, ਤੇ ਆਮ ਆਦਮੀ ਪਾਰਟੀ ਵਾਲੇ ਵੀ ਗੱਲ ਪੈ ਜਾਂਦੇ ਆ, ਇਸ ਗੱਲ ਦਾ ਦੁੱਖ ਵੀ ਹੈ ਤੇ ਹੈਰਾਨੀ ਵੀ ਆ। ਹੁਣ ਦੂਜੀ ਗੱਲ ਮਹੱਤਵਪੂਰਨ ਇਹ ਆ ਵੀ ਜਿਹੜੇ ਪੰਜਾਬ ਦੇ ਵਿੱਚ ਇਸ ਵੇਲੇ ਚੱਲ ਰਿਹਾ ਵਰਤਾਰਾ, ਤੇ ਉਹ ਪਾਰਟੀ ਦੇ ਲਈ ਵੀ ਤੇ ਸੰਬੰਧਿਤ ਵਿਧਾਇਕ ਦੇ ਲਈ ਵੀ ਆਉਂਦੇ ਸਮੇਂ ਦੇ ਵਿੱਚ ਨੁਕਸਾਨਦਾਇਕ ਆ। ਬੱਲੂਵਾਲਾ ਵਿਧਾਨ ਸਭਾ ਖੇਤਰ ਤੋਂ ਵਿਧਾਇਕ ਗੋਲਡੀ ਆ ਆਮ ਆਦਮੀ ਪਾਰਟੀ ਦੇ, ਉਹ ਗਏ ਸੀ ਨਹਿਰ ਦੇ ਉੱਤੇ ਮਸਲਾ ਦੇਖਣ ਦੇ ਲਈ, ਕੋਈ ਨਹਿਰ ਦਾ ਮਸਲਾ ਹੈਗਾ ਇੱਥੇ। ਪਰ ਉੱਥੇ ਇੱਕ ਵਿਅਕਤੀ ਦੇ ਵੱਲੋਂ ਸਵਾਲ ਕੀਤਾ ਗਿਆ ਕਿਸਾਨ ਦੇ ਵੱਲੋਂ ਕਿ ਭਾਈ ਤੁਸੀਂ ਇਹ ਦੱਸੋ ਵੀ ਤੁਹਾਡਾ ਮਸਲਾ ਕਦੋਂ ਹੱਲ ਕਰੋਗੇ, ਹੋਊਗਾ ਕੀ ਨਹੀਂ ਕਰੋਗੇ, ਕਿਵੇਂ ਕਰੋਗੇ। ਇਸ ਗੱਲ ਦੇ ਉੱਤੇ ਵਿਧਾਇਕ ਸਾਹਿਬ ਭੜਕ ਗਏ ਆ, ਉਹ ਕਹਿੰਦੇ ਬੜੀ ਸਪਸ਼ਟ ਗੱਲ ਕਹਿੰਦੇ ਆ, ਕਹਿੰਦੇ ਯਾਰ ਤੁਸੀਂ ਅਸੀਂ ਜਿੱਥੇ ਵੀ ਪਹੁੰਚਨੇ ਆ ਤੁਸੀਂ ਉੱਥੇ ਗੰਦ ਪਾਉਣ ਆ ਜਾਂਦੇ ਆ, ਤੁਹਾਡਾ ਕੰਮ ਹੀ ਇਹ ਆ। ਸੋ ਇਸ ਗੱਲ ਦੇ ਉੱਤੇ ਹੁਣ ਕਿਸਾਨ ਬਹੁਤ ਜ਼ਿਆਦਾ ਨਾਰਾਜ਼ ਹੈਗੇ ਆ। ਉਹਨਾਂ ਨੇ ਕਿਹਾ ਜੀ ਕਿ ਦੇਖੋ ਵਿਧਾਇਕ ਸਾਹਿਬ ਦੀਆਂ ਹਰਕਤਾਂ ਤੇ ਵਿਧਾਇਕ ਸਾਹਿਬ ਦੀ ਬੋਲਬਾਣੀ ਦੇਖੋ, ਵਿਧਾਇਕ ਸਾਹਿਬ ਸ਼ਰੇਆਮ ਇਹ ਗੱਲ ਕਹਿ ਰਹੇ ਵੀ ਤੁਸੀਂ ਤਾਂ ਗੰਦ ਹੀ ਪਾਉਣ ਆਉਂਦੇ ਹੁੰਦੇ ਜਿੱਥੇ ਵੀ ਅਸੀਂ ਜਾਂਦੇ ਹਾਂ। ਸੋ ਅਸੀਂ ਆਪਦੀਆਂ ਹੱਕੀ ਮੰਗਾਂ ਦੇ ਲਈ ਗੱਲ ਨਾ ਕਰੀਏ, ਇਹਦਾ ਮਤਲਬ ਤਾਂ ਇਹ ਆ ਅਸੀਂ ਜੋ ਕੁਝ ਹੋਈ ਜਾਂਦਾ ਉਵੇਂ ਪੰਜਾਬ ਦੇ ਵਿੱਚ ਹੋਈ ਜਾਣ ਦੇਗੇ। ਇਹ ਆ ਸਾਡੀ ਕੋਈ ਮੰਗ ਮੰਨੀ ਜਾਵੇ ਜਾਂ ਨਾ ਮੰਨੀ ਜਾਵੇ, ਅਸੀਂ ਚੁੱਪ ਕਰਕੇ ਬੈਠ ਜਾਈਏ, ਇਹਦਾ ਮਤਲਬ ਇਹ ਆ। ਸੋ ਵਿਧਾਇਕ ਸਾਹਿਬ ਦੀ ਇਹ ਗੱਲ ਆ ਜਿਹੜੀ ਉਹ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋਈ ਆ, ਕਿਉਂਕਿ ਉਸ ਵੇਲੇ ਵੀਡੀਓ ਕਲਿੱਪ ਬਣ ਰਹੀ ਸੀਗੀ। ਇਹ ਵੀਡੀਓ ਕਲਿੱਪ ਹੁਣ ਸੁਨੀਲ ਜਾਖੜ ਨੇ ਆਪਣੇ ਪੇਜ ਦੇ ਉੱਤੇ ਵੀ ਸ਼ੇਅਰ ਕੀਤੀ ਹੈ ਜੀ। ਜੀ ਜਿਹੜਾ ਸਭ ਉੱਧਰ ਦੂਸਰੇ ਬੰਨੇ ਆਪਾਂ ਗੱਲ ਕਰੀਏ ਮਾਲਵੇ ਦੀ, ਤਾਂ ਇਸ ਬਾਰੇ ਮੰਨਿਆ ਜਾ ਰਿਹਾ ਕਿ ਆਮ ਆਦਮੀ ਪਾਰਟੀ ਦਾ ਭਵਿੱਖ ਮਾਲਵਾ ਤੈਅ ਕਰੂਗਾ।
हाँ बिल्कुल जी, अगे भी मालवा ही तय करना जी, क्योंकि मालवे दे विच देखो जी 8 लोक सभा दे हलके आ, दुआबे दे विच 2 आ, ते माझे दे विच 3। दुआबे दे विच 2 हैगे जलंधर ते हुशियारपुर वाला, ते मालवे दे विच 8 आ। सो मालवा पंजाब दा सब तों वड्डा विधान सभा खेतरां दे मामले दे विच आ, क्योंकि एक एक लोक सभा हलके दे विच 8 8 9 9 विधान सभा दे हलके हुंदे आ। सो इस करके जिहड़ा लगभग 70 जां इस तों भी वध आ जिहड़ियां इस वेले सीटां आपां जाणदे आ कि मालवा खेत्र ਦੇ ਵਿੱਚ ਵਿਧਾਨ ਸਭਾ ਦੀਆਂ ਤੇ 8 ਲੋਕ ਸਭਾ ਦੀਆਂ ਸੀਟਾਂ ਇੱਥੇ 13 ਦੇ ਵਿੱਚੋਂ। ਸੋ ਇਸ ਕਰਕੇ ਮਾਲਵਾ ਹੀ ਅੱਗੇ ਤੈਅ ਕਰਦਾ ਹੁੰਦਾ, ਮਾਲਵਾ ਹੀ ਹੁਣ ਤੈਅ ਕਰਦਾ। ਉਸ ਤੋਂ ਅਗਲੀ ਗੱਲ ਇਹ ਆ ਵੀ ਮਾਲਵੇ ਦੇ ਹੀ ਹੁਣ ਤੱਕ ਸਭ ਤੋਂ ਵੱਧ ਮੁੱਖ ਮੰਤਰੀ ਹੋਏ ਆ ਵੱਡੇ ਬਾਦਲ ਸਾਹਿਬ, 5 ਵਾਰ ਮੁੱਖ ਮੰਤਰੀ ਰਹੇ ਮਾਲਵੇ ਤੋਂ, ਹਰਚਰਨ ਸਿੰਘ ਬਰਾੜ ਮੁੱਖ ਮੰਤਰੀ ਰਹੇ ਮਾਲਵੇ ਤੋਂ, ਰਜਿੰਦਰ ਕੌਰ ਪੱਠਲ ਮੁੱਖ ਮੰਤਰੀ ਰਹੇ ਮਾਲਵੇ ਤੋਂ, 2 ਵਾਰ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਰਹੇ ਮਾਲਵੇ ਤੋਂ, ਹੋਰ ਵੀ ਕਈ ਸ਼ਖਸੀਅਤਾਂ ਅੱਜ ਵਾਲੇ ਮੁੱਖ ਮੰਤਰੀ ਕਿੱਥੋਂ ਆ, ਮਾਲਵੇ ਤੋਂ, ਸੰਗਰੂਰ ਦੇ ਵੱਲੋਂ। ਸੋ ਮਾਲਵਾ ਹਮੇਸ਼ਾ ਪੰਜਾਬ ਦੀ ਰਾਜਨੀਤੀ ਨੂੰ ਤੈਅ ਕਰਦਾ ਵੀ ਕਿਹੜੀ ਦਸ਼ਾ ਤੇ ਕਿਹੜੀ ਦਿਸ਼ਾ ਹੋਊਗੀ। ਮਾਲਵੇ ਨੇ ਹੀ ਲਹਿਰ ਬਣਾਈ ਆਮ ਆਦਮੀ ਪਾਰਟੀ ਦੀ, ਮਾਲਵੇ ਦੇ ਵਿੱਚੋਂ ਕਿਸਾਨ ਸੰਘਰਸ਼ ਉੱਠਿਆ, ਮਾਲਵੇ ਦੇ ਵਿੱਚੋਂ ਬਾਕੀ ਲਹਿਰਾਂ ਬਣ ਗਈਆਂ। ਸੋ ਆਮ ਆਦਮੀ ਪਾਰਟੀ ਦੇ ਪੈਰ ਵੀ ਮਾਲਵੇ ਨੇ ਲਾਏ ਸਭ ਤੋਂ ਪਹਿਲਾਂ। ਤੁਸੀਂ ਦੇਖੋ ਵੀ ਜਦੋਂ ਇਹਨਾਂ ਦੇ ਕੋਲੇ ਵਿਧਾਨ ਸਭਾ 'ਚ ਵਿਰੋਧੀ ਧਿਰ ਦੇ ਨੇਤਾ ਦਾ ਰੁਤਬਾ ਸੀ, ਉਦੋਂ ਵੀ ਸਭ ਤੋਂ ਵੱਧ ਸੀਟਾਂ ਉੱਥੋਂ ਮਿਲੀਆਂ। ਜਦੋਂ ਇਹਨਾਂ ਨੇ ਲੋਕ ਸਭਾ ਦੀਆਂ 4 ਸੀਟਾਂ ਜਿੱਤੀਆਂ ਉਦੋਂ ਵੀ ਸਭ ਤੋਂ ਵੱਧ ਮਾਲਵੇ 'ਚ ਜਿੱਤੀਆਂ, ਜਦੋਂ ਇਹਨਾਂ ਨੂੰ ਹੁਣ 92 ਸੀਟਾਂ ਮਿਲੀਆਂ ਹੁਣ ਵੀ ਸਭ ਤੋਂ ਵੱਧ ਮਾਲਵੇ ਦੇ ਵਿੱਚੋਂ ਆ। ਸੋ ਐਤਕੀ ਵੀ ਮਾਲਵਾ ਹੀ ਤੈਅ ਕਰੂਗਾ, ਜੇ ਮੰਨ ਲਓ 8 ਦੇ ਵਿੱਚੋਂ ਤੇ ਆਪਾਂ ਮੰਨ ਲਈਏ ਵੀ 4 ਸੀਟਾਂ ਲੈ ਜਾਣ ਮਾਲਵੇ ਦੇ ਵਿੱਚੋਂ, ਫਿਰ ਇਹ ਅੱਧ ਦੇ ਨੇੜੇ ਤੇੜੇ ਪਹੁੰਚ ਜਾਂਦੇ ਆ। ਤੇ ਜੇਕਰ ਮਾਲਵੇ ਦੇ ਲੋਕਾਂ ਦੀ ਰਾਏ ਬਦਲ ਕੇ ਵੀ ਨਹੀਂ ਯਾਰ ਹੁਣ ਉਹ ਗੱਲ ਨਹੀਂ, ਤੇ ਫਿਰ ਇਹਨਾਂ ਦੇ ਪਿੜ ਪੱਲੇ ਕੁਝ ਨਹੀਂ ਪੈਣਾਗਾ। ਸੋ ਇਸ ਗੱਲ ਦੀ ਆਸ ਕਰਨੀ ਬਣਦੀ ਆ ਵੀ ਮਾਲਵਾ ਐਤਕੀ ਆਮ ਆਦਮੀ ਪਾਰਟੀ ਦਾ ਭਵਿੱਖ ਫਿਰ ਤੈਅ ਕਰੂਗਾ। ਮਾਲਵੇ ਦੇ ਲੋਕ ਕੀ ਮਹਿਸੂਸ ਕਰਦੇ ਆ, ਮਾਲਵੇ ਦੇ ਲੋਕਾਂ ਦੇ ਅੰਦਰ ਕੀ ਕੁਝ ਚੱਲ ਰਿਹਾ। ਮਾਲਵਾ 2027 ਤੱਕ ਆਮ ਆਦਮੀ ਪਾਰਟੀ ਦੇ ਪੈਰ ਹੋਰ ਡੂੰਘੇ ਲਾ ਦੂਗਾ ਜਾਂ ਪੱਟ ਕੇ ਪਰੇ ਕਰ ਦੂਗਾ, ਇਹ ਐਤਕੀ ਦੀਆਂ ਚੋਣਾਂ ਨੇ ਤੈਅ ਕਰ ਦੇਣਾ। ਜੀ, ਪਰ ਜਿਹੜਾ ਸਭ ਲੋਕ ਵੀ ਬਹੁਤ ਸਿਆਣੇ ਹੋ ਗਏ ਨੇ। ਅੱਗੇ ਲੋਕ ਜਿਹੜੇ ਨੇ ਉਹ ਭੇਟ ਦੇ ਦਿੰਦੇ ਹੁੰਦੇ ਸੀ ਕਿ ਉਹ ਕਿਹੜੀ ਵਾਲੀ ਪਾਰਟੀ ਦੇ ਪਾਸੇ ਨੇ, ਪਰ ਹੁਣ ਪੰਜਾਬ ਦੇ ਲੋਕ ਇਸ ਵੇਲੇ ਜੇ ਮੌਜੂਦਾ ਗੱਲ ਕਰੀਏ ਤਾਂ ਹਾਲੇ ਤੱਕ ਵੀ ਦਿਲ ਦਾ ਭੇਤ ਨਹੀਂ ਦੇ ਰਹੇ ਲੀਡਰਾਂ ਨੂੰ ਕਿ ਉਹ ਕਿਹੜੇ ਵਾਲੇ ਬੰਨੇ ਨੇ। ਹਾਂ ਬਿਲਕੁਲ ਜੀ, ਇਹ ਤਾਂ ਗੱਲ ਸੱਚੀ ਹੈ ਜੀ। ਹੌਲੀ ਹੌਲੀ ਨਾ ਲੋਕ ਆ ਜਿਹੜੇ ਉਹ ਇਸ ਮਾਮਲੇ ਦੇ ਵਿੱਚ ਸਿਆਣੇ ਹੋ ਗਏ ਆ। ਇਸ ਮਾਮਲੇ ਦੇ ਵਿੱਚ ਪਹਿਲਾਂ ਮੈਂ ਵੇਖਦਾ ਹੁੰਦਾ ਸੀ ਜਦੋਂ ਅਸੀਂ ਨਿੱਕੇ ਨਿੱਕੇ ਹੁੰਦੇ ਸੀ, ਕਿਉਂਕਿ ਅਸੀਂ ਆਪ ਮਾਲਵੇ ਨਾਲ ਸੰਬੰਧਿਤ ਆ, ਤੇ ਲੋਕਾਂ ਨੇ ਆਪਦੇ ਘਰਾਂ ਦੇ ਬਨੇਰਿਆਂ ਤੇ ਵੱਡੀਆਂ ਵੱਡੀਆਂ ਝੰਡੀਆਂ ਲਾ ਕੇ ਰੱਖਣੀਆਂ, ਇਸ ਗੱਲ ਨੂੰ ਦੱਸਣ ਦੇ ਵਿੱਚ ਮਾਣ ਮਹਿਸੂਸ ਕਰਨਾ ਕਿ ਅਸੀਂ ਕਿਹੜੀ ਪਾਰਟੀ ਨਾਲ ਜੁੜੇ ਹੋਏ ਆ। ਲੋਕਾਂ ਨੇ ਦਰਖਤਾਂ ਦੀਆਂ ਜਿਹੜੀਆਂ ਪੀਸੀ ਵਾਲੀਆਂ ਟਾਹਣੀਆਂ ਹੁੰਦੀਆਂ ਸਿਖਰਲੀਆਂ, ਉਹਦੇ ਉੱਤੇ ਝੰਡਾ ਲਾ ਕੇ ਰੱਖਣਾ, ਗੁਬਾਰੇ ਤੇ ਝੰਡਾ ਲਾ ਕੇ ਰੱਖਣਾ, ਤੇ ਟੀਵੀ ਦੇ ਐਂਟੀਨੇ ਦੇ ਉੱਤੇ ਝੰਡਾ ਲਾ ਕੇ ਰੱਖਣਾ, ਜਾਂ ਕੋਈ ਹੋਰ ਕੋਈ ਵੀ ਚੀਜ਼ ਉੱਚੀ ਹੋਵੇ ਘਰ ਦੀ ਸਭ ਤੋਂ ਉੱਚੀ ਉਹਦੇ ਉੱਤੇ ਝੰਡਾ ਲਾ ਕੇ ਰੱਖਣਾ, ਤਾਂ ਜੋ ਦੂਰੋਂ ਦੱਸੇ ਵੀ ਇਹ ਪਰਿਵਾਰ ਕਾਂਗਰਸੀ ਆ, ਇਹ ਪਰਿਵਾਰ ਅਕਾਲੀ ਆ, ਇਹ ਪਰਿਵਾਰ ਬਸਪਾ ਦਾ, ਇਹ ਪਰਿਵਾਰ ਫਲਾਣੀ ਪਾਰਟੀ ਦਾ। ਪਰ ਅੱਜ ਦੀ ਤਰੀਕ ਦੇ ਵਿੱਚ ਤੁਹਾਨੂੰ ਮਾਲਵੇ ਦੇ ਕਿਸੇ ਘਰ ਦੇ ਉੱਤੇ ਝੰਡਾ ਨਹੀਂ ਦਿਸੂਗਾ, ਪੂਰੇ ਪੰਜਾਬ 'ਚ ਨਹੀਂ ਦਿਸੂਗਾ। ਕਹਿਣ ਦਾ ਭਾਵ ਜੇਕਰ ਕੋਈ ਕਿਸੇ ਦੇ ਘਰ ਦੇ ਬਨੇਰੇ ਦੇ ਉੱਤੇ ਝੰਡਾ ਲਾ ਜੇ, ਮੰਨ ਲਓ ਕਿਸੇ ਨਿਆਣੇ ਨੇ ਵੀ ਲਾਤਾ, ਜਾਂ ਤੁਰਿਆ ਜਾਂਦਾ ਬਨੇਰੇ ਦੇ ਉੱਤੇ ਤੁਹਾਡੇ ਕੇ ਪੋਸਟਰ ਲਾ ਜੇ, ਤਾਂ ਘਰ ਦਾ ਮਾਲਕ ਪਰਿਵਾਰ ਆ ਜਿਹੜਾ ਘਰ ਦਾ, ਉਹ ਨਾਲ ਦੀ ਨਾਲ ਉਸ ਪੋਸਟਰ ਨੂੰ ਲਾ ਦਿੰਦਾ ਵੀ ਅਸੀਂ ਠੱਪਾ ਜਨਤਕ ਤੌਰ ਤੇ ਕਿਉਂ ਲਵਾਈਏ ਵੀ ਅਸੀਂ ਕਿਹੜੀ ਪਾਰਟੀ ਦੇ ਨਾਲ। ਜੇ ਨੇਤਾ ਨਹੀਂ ਭੇਤ ਦਿੰਦੇ ਵੀ ਅਸੀਂ ਅਗਲੇ ਪਲ ਦੇ ਵਿੱਚ ਕਿਹੜੀ ਪਾਰਟੀ 'ਚ ਸ਼ਾਮਲ ਹੋਣਾ, ਤੇ ਲੋਕ ਇਹ ਗੱਲ ਕਹਿੰਦੇ ਯਾਰ ਫਿਰ ਅਸੀਂ ਵੀ ਭੇਤ ਕਿਉਂ ਦੇਗੇ। ਸੋ ਇਹ ਲੋਕਾਂ ਦੀ ਸਿਆਣਪ ਦਾ ਇੱਕ ਵਿਸ਼ਾ, ਲੋਕ ਇੰਨੇ ਕੁ ਤਾਂ ਚਲੋ ਸਿਆਣੇ ਹੋ ਗਏ ਆ ਵੀ ਹੁਣ ਇਸ ਮਾਮਲੇ 'ਚ ਫੁਕਰੀ ਨਹੀਂ ਸਮਝਦੇ ਕਿ ਮੈਂ ਤਾਂ ਯਾਰ ਫਲਾਣਾ। ਭਾਵੇਂ ਕੋਈ ਜੱਦੀ ਪੁਸ਼ਤੀ ਅੱਜ ਵੀ ਅਕਾਲੀ ਹੋਵੇ, ਜੱਦੀ ਪੁਸ਼ਤੀ ਅੱਜ ਵੀ ਕਾਂਗਰਸੀ ਹੋਵੇ ਜਾਂ ਭਾਜਪਾ ਹੀ ਹੋਵੇ, ਪਰ ਉਹ ਦੱਸ ਕੇ ਨਹੀਂ ਰਾਜ਼ੀ। ਘਰ ਦੇ ਮੈਂਬਰ ਵੀ ਇੱਕ ਦੂਜੇ ਨੂੰ ਘੱਟ ਦੱਸਦੇ ਵੀ ਅਸੀਂ ਵੋਟ ਕਿਹਨੂੰ ਪਾਉਣੀ ਆ, ਗਵਾਂਢੀ ਨੂੰ ਦੱਸਣਾ ਤਾਂ ਬਾਅਦ ਦੀ ਗੱਲ ਆ। ਸੋ ਇਸੇ ਗੱਲ ਦੇ ਕਰਕੇ ਨੇਤਾ ਵੀ ਉਲਝਣ ਦੇ ਵਿੱਚ ਰਹਿੰਦੇ ਆ ਵੀ ਯਾਰ ਇਹ ਸਾਰਿਆਂ ਨੂੰ ਹੀ ਕਹੀ ਜਾਂਦੇ ਤੁਹਾਡੇ ਹਾਂ ਤੁਹਾਡੇ ਹਾਂ ਤੁਹਾਡੇ ਹਾਂ, ਤੇ ਕਰੀਏ ਕੀ। ਲੋਕ ਵੀ ਸਿਆਣੇ ਹੋਏ ਆ, ਲੋਕ ਹੁਣ ਭੇਤ ਨਹੀਂ ਦਿੰਦੇ, ਲੋਕ ਵੀ ਨੇਤਾਵਾਂ ਦੀ ਤਰਜ਼ ਦੇ ਉੱਤੇ ਚੱਲਣ ਲੱਗ ਪਏ। ਇਹ ਗੱਲ ਸੱਚੀ ਹੈ ਜੀ। ਜੀ ਬਿਲਕੁਲ ਸਹੀ ਕਿਹਾ ਤੁਸੀਂ ਕਹਿਣਾ ਸਾਹਿਬ। ਤੇ ਉਧਰ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਜੀ। ਇਹ ਵੀਡੀਓ ਰੋਡਵੇਜ਼ ਕੰਡਕਟਰ ਦੀ ਘਰਵਾਲੀ ਦੀ ਦੱਸੀ ਜਾ ਰਹੀ ਹੈ। ਕਹਿੰਦੇ ਬਹੁਤ ਡਰਾਮਾ ਕੀਤਾ ਉਹਨੇ, ਬੱਸ ਅੱਡੇ ਦੀ ਛੱਤ ਤੇ ਚੜ ਗਈ ਹੈ ਜਾ ਕੇ। ਹਾਂ ਬਿਲਕੁਲ ਬਿਲਕੁਲ, ਇਹ ਤਾਂ ਪੂਰੀ ਪਖੰਡਣ ਬੀਬੀ ਨਿਕਲੀ ਹੈ ਜੀ ਅਸਲ ਦੇ ਵਿੱਚ, ਹੋਰ ਕੁਝ ਨਹੀਂ। ਕਿਉਂਕਿ ਨਾ ਦੇਖੋ ਗੱਲ ਇਹ ਆ ਵੀ ਇਹ ਸਿਰਫ ਇੱਕ ਨਮੂਨਾ, ਕੁਝ ਕੁ ਮਿੰਟ ਦੀ ਵੀਡੀਓ ਜਿਹੜੀ ਵੀ ਇਹ ਦੱਸਣ ਦੇ ਲਈ ਵੀ ਇਹਨਾਂ ਦੇ ਘਰ ਦੇ ਵਿੱਚ ਕੀ ਚੱਲਦਾ ਹੋਊਗਾ ਤੇ ਇਹ ਔਰਤ ਕੀ ਕੀ ਕਰਦੀ ਹੋਊਗੀ। ਅਸਲ ਦੇ ਵਿੱਚ ਗੁਰਦਾਸਪੁਰ ਦੀ ਬੱਸ ਸਟੈਂਡ ਦੇ ਵਿੱਚ ਇਹ ਪਹੁੰਚੀ ਹੈ, ਬੱਸ ਅੱਡੇ ਦੀ ਛੱਤ ਦੇ ਉੱਤੇ ਚੜ ਗਈ ਹੈ, ਤੇ ਜਿਵੇਂ ਉਹ ਸ਼ੋਲੇ ਫਿਲਮ ਨਹੀਂ ਜਿਹਦੇ 'ਚ ਧਰਮਿੰਦਰ ਪਾਣੀ ਵਾਲੀ ਟੈਂਕੀ ਤੇ ਚੜ ਕੇ ਕਹਿੰਦਾ ਵੀ ਭਾਈ ਮੇਰੀ ਮੰਗ ਮੰਨੇ ਇਹ, ਤੇ ਇਸ ਤਰੀਕੇ ਦੇ ਨਾਲ ਇਹ ਵੀ ਰੌਲਾ ਪਾਉਣ ਲੱਗ ਪਈ ਹੈ। ਇਹ ਘਰ ਦੇ ਵਿੱਚ ਅਸਲ ਦੇ ਵਿੱਚ ਆਪਦੇ ਕੰਡਕਟਰ ਪਤੀ ਦੇ ਨਾਲ ਲੜਦੀ ਝਗੜਦੀ ਰਹਿੰਦੀ ਹੋਣੀ ਆ। ਇਹ ਉਹਨੂੰ ਬੱਸ ਸਟੈਂਡ ਦੇ ਵਿੱਚ ਮਿਲਣ ਆਈ,
ਉਹਨੇ ਮਿਲਣ ਤੋਂ ਇਨਕਾਰ ਕਰਤਾ ਨਾਲ ਦੇ ਨੂੰ, ਕਹਿਤਾ ਵੀ ਯਾਰ ਉਹਨੂੰ ਕਹਿੰਦੇ ਬਿਜ਼ੀ ਹੈ ਨੀਗਾ। ਇਹ ਫਿਰ ਪਾਣੀ ਉਹ ਦਿੱਤੇ ਚੜ ਗਈ ਛੱਤ ਦੇ ਉੱਤੇ ਬੱਸ ਅੱਡੇ ਦੇ, ਉੱਥੇ ਰੌਲਾ ਪਾਉਣ ਲੱਗ ਗਈ, ਮੇਰੀਆਂ ਮੰਗਾਂ ਪੂਰੀਆਂ ਕਰੋ, ਇਹ ਮੈਨੂੰ ਕਿਤੇ ਘੁਮਾਉਣ ਨਹੀਂ ਲਿਜਾਂਦਾ, ਇਹ ਮੈਨੂੰ ਘਰੇ ਸਤਿਕਾਰ ਨਹੀਂ ਦਿੰਦਾ, ਇਹ ਮੇਰਾ ਖਿਆਲ ਨਹੀਂ ਕਰਦਾ, ਇਹ ਮੇਰੇ ਤੇ ਖਰਚਾ ਨਹੀਂ ਕਰਦਾ, ਇਹ ਮੇਰੇ ਲਈ ਆਹ ਨਹੀਂ ਕਰਦਾ। ਉਹ ਡਰਾਮਾ ਕੀਤਾ ਉਹਨੇ, ਹਾਈ ਵੋਲਟੇਜ ਡਰਾਮਾ। ਉਸ ਤੋਂ ਬਾਅਦ ਪੁਲਿਸ ਆਈ ਆ, ਪੁਲਿਸ ਨੇ ਪੁਚਕਾਰ ਪਚਕੂਰ ਕੇ ਉਹਨੂੰ ਥੱਲੇ ਲਾਇਆ। ਕੰਡਕਟਰ ਨੂੰ ਪੁੱਛਿਆ, ਉਹ ਕਹਿੰਦਾ ਵੀ ਮੇਰਾ ਘਰੇ ਇਹਨੇ ਲਹੂ ਪੀਤਾ, ਹਮੇਸ਼ਾ ਇਹਦੀ ਘਰੇ ਲੜਾਈ ਰਹਿੰਦੀ ਹੈ, ਰੋਟੀ ਪਾਣੀ ਇਹਨੂੰ ਬਣਾਉਣਾ ਨਹੀਂ ਆਉਂਦਾ ਗਾ, ਮੂੰਹ ਚੱਕ ਕੇ ਜਿੱਧਰ ਨੂੰ ਮਰਜ਼ੀ ਤੁਰ ਪੈਂਦੀ ਆ, ਤੇ ਛੱਤ ਤੇ ਚੜ ਗਈ ਆ, ਇਹ ਘਰੇ ਵੀ ਇਹ ਡਰਾਮੇ, ਇਹਦੇ ਇੱਥੇ ਵੀ ਇਹ ਡਰਾਮੇ ਆ, ਮੈਨੂੰ ਤਾਂ ਸਿਰਫ ਤੇ ਸਿਰਫ ਤਲਾਕ ਚਾਹੀਦਾ। ਸੋ ਉਹਦੇ ਵੱਲੋਂ ਕੱਲ ਤਲਾਕ ਦੀ ਮੰਗ ਕੀਤੀ ਗਈ ਆ, ਵੋਟੀ ਦੇ ਵੱਲੋਂ ਕਿਹਾ ਕਿ ਮੈਨੂੰ ਘਬਾਉਣ ਨਹੀਂ ਲਿਜਾਂਦਾ। ਸੋ ਤੁਸੀਂ ਇਹ ਦੇਖੋ ਵੀ ਆਹ ਸਾਡੀ ਜ਼ਿੰਦਗੀ ਦੇ ਵਿੱਚ ਡਰਾਮਿਆਂ ਦਾ ਦਸਤੂਰ ਆ, ਇਹ ਡਰਾਮੇ ਆ ਜਿਹੜੇ ਉਹ ਜ਼ਿੰਦਗੀ ਦੇ ਵਿੱਚ ਕਿੰਨਾ ਕੁ ਸਮਾਂ ਚੱਲ ਸਕਦੇ ਆ, ਇਹ ਹੁਣ ਵੇਨੇ ਜੀ। ਜੀ ਬਿਲਕੁਲ ਜਨਾਬ ਸਾਹਿਬ, ਚੋਰ ਤਾਂ ਕਹਿੰਦੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਐਡਵਾਂਸ ਹੋ ਗਏ ਨੇ। ਲੁਧਿਆਣੇ ਦੇ ਵਿੱਚ ਚੋਰਾਂ ਨੇ ਕੋਠੀ ਨੂੰ ਆਪਣਾ ਹੀ ਤਾਲਾ ਲਾਤਾ ਜੀ। ਹਾਂ ਬਿਲਕੁਲ ਜੀ, ਦੇਖੋ ਇਹ ਪੰਜਾਬ ਦੇ ਵਿੱਚ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਗਏ ਆ ਵੀ ਭਾਈ ਉਹ ਜੋ ਚਿੱਤ ਕਰਦਾ ਉਵੇਂ ਕਰਦੇ ਆ, ਤੇ ਦੁੱਖ ਵੀ ਹੈ ਇਸ ਗੱਲ ਦਾ ਵੀ ਪੰਜਾਬ ਦੇ ਵਿੱਚ ਚੋਰਾਂ ਦੇ ਹੌਸਲੇ ਬੁਲੰਦ ਇੰਨੇ ਕਿਵੇਂ ਹੋ ਗਏ ਆ। ਇਹ ਲੁਧਿਆਣੇ ਤੋਂ ਖਬਰ ਆਈ ਆ, ਲੁਧਿਆਣੇ ਦੇ ਸ਼ਿਮਲਾਪੁਰੀ ਖੇਤਰ ਦੇ ਵੱਲੋਂ ਖਬਰ ਆਈ ਆ, ਤੇ ਪਤਾ ਲੱਗਾ ਜੀ ਕਿ ਉੱਥੇ ਇੱਕ ਕੋਠੀ ਆ, ਉਹਦੇ ਵਿੱਚ ਪਰਿਵਾਰ ਨਹੀਂ ਰਹਿੰਦਾ, ਚਲੋ ਤਕੜੇ ਬੰਦੇ ਹੋਣੇ ਆ, ਉਹ ਸ਼ਹਿਰ ਦੇ ਵਿੱਚ ਹੀ ਹੋਰ ਕੋਠੀ 'ਚ ਰਹਿੰਦੇ ਆ। ਇਹ ਕੋਠੀ ਦੇ ਵਿੱਚ ਉਹ ਕਦੇ ਮਹੀਨੇ ਬਾਅਦ 20 ਦਿਨਾਂ ਬਾਅਦ ਗੇੜਾ ਮਾਰਦੇ ਆ। ਚੋਰਾਂ ਨੇ ਉਸ ਘਰ ਦੇ ਵਿੱਚ ਬੰਦ ਪਈ ਕੋਠੀ ਦੇ ਵਿੱਚ ਜਾ ਕੇ ਚੋਰੀ ਕੀਤੀ ਆ, ਸਮਾਨ ਚੱਕਿਆ ਸਾਰਾ, ਤੇ ਉਹਨੂੰ ਪਹਿਲੇ ਦਿਨ ਤਾਲਾ ਆਪਦਾ ਲਾ ਗਿਆ। ਉਸ ਤੋਂ ਬਾਅਦ ਕੁਛ ਦਿਨਾਂ ਬਾਅਦ ਚੋਰ ਫੇਰ ਆਏ ਤਾਲਾ ਖੋਲ ਕੇ, ਫੇਰ ਚੋਰੀ ਕਰ ਗਏ, ਫੇਰ ਆਏ ਤਾਲਾ ਖੋਲ ਕੇ, ਫੇਰ ਚੋਰੀ ਕਰ ਗਏ, ਤਾਲਾ ਆਪਦਾ ਫੇਰ ਲਾ ਗਏ। ਇੰਨੇ ਚਿਰ ਨੂੰ ਪਰਿਵਾਰ ਆਇਆ ਕੋਈ ਕੰਮ ਕਾਜ ਦੇ ਲਈ ਉੱਥੇ, ਉਹਨਾਂ ਨੇ ਦੇਖਿਆ ਵੀ ਸਾਡੀ ਕੋਠੀ ਨੂੰ ਤਾਲਾ ਤਾਂ ਕੋਈ ਹੋਰ ਲੱਗਾ ਪਿਆ, ਉਹਨਾਂ ਨੇ ਆ ਕੇ ਤਾਲਾ ਤੋੜ ਕੇ ਆਪਦਾ ਅੰਦਰ ਵੜੇ ਆ, ਤੇ ਫਿਰ ਪਤਾ ਲੱਗਾ ਵੀ ਭਾਈ ਅੰਦਰ ਤਾਂ ਸਮਾਨ ਹੀ ਬਹੁਤ ਚੋਰੀ ਹੋ ਗਿਆ। ਸੋ ਆਹ ਪੰਜਾਬ ਦੇ ਵਿੱਚ ਹਾਲਾਤ ਆ, ਇਹ ਸਥਿਤੀ ਹੈਗੀ ਪੰਜਾਬ ਦੇ ਵਿੱਚ ਜੀ। ਜੀ ਕਹਿਣਾ ਸਾਹਿਬ, ਪੰਜਾਬੀ ਫਿਲਮਾਂ ਬਣਦੀਆਂ ਰਹਿਣੀਆਂ ਚਾਹੀਦੀਆਂ ਨੇ। ਪੰਜਾਬੀ ਫਿਲਮਾਂ ਦੇ ਨਾਲ ਵੀ ਬਹੁਤ ਸਾਰੇ ਲੋਕਾਂ ਦੀ ਰੋਜ਼ੀ ਰੋਟੀ ਜੁੜੀ ਹੋਈ ਹੈ, ਪਰ ਕਹਿੰਦੇ ਇਸ ਵਾਰ ਜਿਹੜੀ ਪੰਜਾਬੀ ਫਿਲਮ ਆਈ ਹੈ ਗਿੱਪੀ ਗਰੇਵਾਲ ਹੋਰਾਂ ਦੀ, ਜੱਟ ਨੂੰ ਚੜੇਲ ਟੱਕਰੀ, ਉਹ ਚੜੇਲ ਜਿਹੜੀ ਆ ਉਹ ਚੱਜ ਨਾਲ ਟੱਕਰੀ ਨਹੀਂ ਸੀ, ਕਹਿੰਦੇ ਵਾਹਵਾ ਕਮਾਈ ਨਹੀਂ ਹੋਈ। ਦੇਖੋ ਜੀ ਗੱਲ ਇਹ ਆ ਵੀ ਵੈਸੇ ਤਾਂ ਚਲੋ ਚੜੇਲ ਕਿਸੇ ਨੂੰ ਟੱਕਰੇ ਨਾ, ਪਰ ਗੱਲ ਇਹ ਆ ਵੀ ਜਿਸ ਤਰੀਕੇ ਦੇ ਨਾਲ ਇਹ ਖਬਰ ਆਈ ਆ ਵੀ ਉਹ ਹੈਰਾਨੀ ਵਾਲੀ ਆ, ਕਿਉਂਕਿ ਮੈਨੂੰ ਕਦੇ ਕਦੇ ਇਸ ਗੱਲ ਤੇ ਦੁੱਖ ਵੀ ਹੁੰਦਾ, ਹੈਰਾਨੀ ਵੀ ਹੁੰਦੀ ਆ ਵੀ ਫਿਲਮਾਂ ਨਾ ਇੱਕੋ ਜੀਆਂ ਬਣਾਉਣ ਦੀ ਤਰਜ਼ ਕਿਵੇਂ ਚੱਲ ਪਈ ਆ। ਜਿਹੜੀ ਇਹ ਫਿਲਮ ਆ ਜੱਟ ਨੂੰ ਚੜੇਲ ਟੱਕਰੀ, ਇਹਨੂੰ ਆਪਾਂ ਸੌਂਕਣ ਸੌਂਕਣੇ ਫਿਲਮ ਦਾ ਦੂਜਾ ਪਾਰਟ ਕਹਿ ਸਕਦੇ ਆ, ਪਰ ਸੌਂਕਣ ਸੌਂਕਣੇ ਫਿਲਮ ਬਹੁਤ ਵਧੀਆ ਸੀ ਤੇ ਉਸ ਫਿਲਮ ਨੇ ਕਮਾਈ ਵੀ ਬਹੁਤ ਕੀਤੀ ਸੀ, ਪਰ ਇਹ ਫਿਲਮ ਉਸ ਪੱਧਰ ਦੀ ਨਹੀਂ ਹੈ ਜਿੰਨੇ ਕੁ ਲੋਕ ਦੇਖ ਕੇ ਆਏ ਆ। ਮੈਂ ਨਹੀਂ ਕਹਿੰਦਾ ਮੈਂ ਦੇਖੀ ਨਹੀਂ ਹਲੇ, ਪਰ ਜਿੰਨੇ ਕੁ ਸਾਡੇ ਸਾਥੀ ਦੇਖ ਕੇ ਆਏ ਆ ਉਹ ਕਹਿੰਦੇ ਜੀ ਇਹ ਫਿਲਮ ਉਸ ਪੱਧਰ ਦੀ ਹਲੇ ਤੱਕ ਨਹੀਂ ਹੈਗੀ, ਤੇ ਇਹਦੇ ਵਿੱਚ ਉਹਨਾਂ ਨੇ ਕਿਹਾ ਜੀ ਹਾਸਾ ਠੱਠਾ ਹੈਗਾ, ਪਰ ਹਾਸਾ ਠੱਠਾ ਉਸ ਲੈਵਲ ਦਾ ਨਹੀਂ ਜਿਹੜਾ ਸੌਂਕਣ ਸੌਂਕਣੇ ਦੇ ਪੱਧਰ ਦਾ ਸੀਗਾ। ਸੋ ਇਸ ਫਿਲਮ ਦਾ ਪ੍ਰਚਾਰ ਬਹੁਤ ਹੋਇਆ, ਇਹ ਜਿਹੜੀ ਹੈ ਸਰਗੁਣ ਮਹਿਤਾ ਦੀ, ਰੂਪੀ ਗਿੱਲ ਦੀ, ਗਿੱਪੀ ਗਰੇਵਾਲ ਦੀ ਫਿਲਮ ਆ, ਪਰ ਵੈਸੇ ਵੀ ਅੱਜ ਕੱਲ੍ਹ ਪੰਜਾਬੀ ਫਿਲਮਾਂ ਜਿਹੜੀਆਂ ਉਹ ਘੱਟ ਚੱਲ ਰਹੀਆਂ, ਪਰ ਜਿਹੜੀ ਚੰਗੀ ਫਿਲਮ ਹੋਵੇ ਉਹ ਭਾਵੇਂ ਕਲਾਕਾਰ ਉੱਭਰ ਰਿਹਾ ਹੋਵੇ ਨਵਾਂ ਹੋਵੇ ਉਹ ਵੀ ਚੱਲ ਜਾਂਦੀ, ਜਿਵੇਂ ਹੁਣ ਓਏ ਭੋਲੇ ਓਏ ਫਿਲਮ ਆ, ਇਹ ਮੈਂ ਦੇਖੀ ਪਿਛਲੇ ਦਿਨੀ। ਇਹ ਫਿਲਮ ਆ ਜਿਹੜੀ ਉਹ ਇੱਕ ਬੰਦੇ ਦੇ ਉੱਤੇ ਆਧਾਰਿਤ ਆ, ਉਹ ਜਗਜੀਤ ਸੰਧੂ ਦੇ ਉੱਤੇ ਆਧਾਰਿਤ ਆ, ਉਸ ਬੰਦੇ ਨੇ ਇਹ ਫਿਲਮ ਸਾਰੀ ਆਪਣੇ ਮੋਢੇ ਤੇ ਚੱਕੀ ਆ। ਇਹ ਫਿਲਮ ਮੈਨੂੰ ਨਹੀਂ ਪਤਾ ਵੀ 10 ਕਰੋੜ ਕਮਾ ਕੇ ਗਈ ਆ, 5 ਕਰੋੜ ਕਮਾ ਕੇ ਗਈ ਆ ਕਿੰਨੀ ਆ, ਪਰ ਇਹ ਪੱਕਾ ਪਤਾ ਵੀ ਇਹ ਫਿਲਮ ਦੇ ਉੱਤੇ ਖਰਚਾ ਹੋਇਆ ਹੀ ਨਹੀਂ, ਖਰਚਾ ਬਹੁਤ ਘੱਟ ਹੋਇਆ, ਨਾ ਮਾਤਰ ਹੋਇਆ, ਪਰ ਇਹ ਫਿਲਮ ਜਿੰਨੇ ਵੀ ਕਮਾ ਗਈ ਹੋਊਗੀ ਉਹ ਵੱਧ ਤੋਂ ਵੱਧ ਕਮਾ ਕੇ ਗਈ ਹੋਣੀ ਆ। ਸੋ ਜਿਹੜੇ ਚੰਗੇ ਵਿਸ਼ੇ ਵਾਲੀ ਫਿਲਮ ਆ ਉਹ ਚੱਲਦੀ ਕਿਵੇਂ ਆ, ਇਹ ਓਏ ਭੋਲੇ ਓਏ ਤੋਂ ਪਤਾ ਲੱਗਦਾ ਜੀ। ਜੀ ਬਿਲਕੁਲ ਸਹੀ ਕਿਹਾ ਤੁਸੀਂ ਕਹਿਣਾ ਸਾਹਿਬ। ਤੇ ਖੈਰ ਹੁਣ ਪੰਜਾਬ ਦੇ ਮੌਸਮ ਦੀ ਗੱਲ ਕਰਦੇ ਹਾਂ ਜੀ, ਕਿਹੋ ਜਿਹਾ ਪੰਜਾਬ ਦਾ ਮੌਸਮ ਇਸ ਵੇਲੇ? ਪੰਜਾਬ ਦਾ ਮੌਸਮ ਆ ਜਿਹੜਾ ਜੀ ਉਹ ਕਾਫੀ ਗਰਮ ਹੋ ਗਿਆ, ਪੰਜਾਬ ਦੇ ਵਿੱਚ ਇਉਂ ਲੱਗਦਾ ਵੀ ਜਿਵੇਂ ਹੁਣ ਗਰਮੀ ਜ਼ੋਰ ਫੜ ਗਈ ਆ, ਪੂਰਾ ਦਿਨ ਤਿੱਖੀ ਧੁੱਪ ਨਿਕਲੀ ਰਹਿੰਦੀ ਆ। ਹੁਣ ਪੰਜਾਬ ਦੇ ਵਿੱਚ ਕੋਟੀ ਸਵੈਟਰ ਵਾਲਾ ਮੌਸਮ ਖਤਮ ਹੋ ਗਿਆ, ਤੇ ਮੌਸਮ ਵਿਭਾਗ ਨੇ ਗੱਲ ਕਹੀ ਆ ਵੀ ਅਗਲੇ ਇੱਕ ਹਫ਼ਤੇ ਤੱਕ ਮੀਂਹ ਕਣੀ ਦੀ ਸੰਭਾਵਨਾ ਕੋਈ ਨਹੀਂ, ਹੁਣ ਪੂਰੀ ਜ਼ਬਰਦਸਤ ਗਰਮੀ ਪੈਣੀ ਹੈ ਜੀ। ਜੀ ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ ਅੱਜ ਲਈ ਇੰਨੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ। ਮਿਹਰਬਾਨੀ।